सलामुअलैकुम भाजी की बाल्टियां लेके बैठे दुध वाले आ रहे थे रंग कर रहे जिहड़े खान साहब कहते मैं घर देंगा वो पता नहीं अपने किसी रिश्तेदार नूं कहा सी घर देवांगा उन्होंने देते सानू तो नहीं कोई दिते नहीं वह मेरे के दो खोते आ तीन बकरे आ एक मझ आ एक कट्टा वो जाते ना सुबह चरण तो दूजे च रल जाते रंग करना तू यार जी अस्सलाम वालेकुम मैं तुहाडा सलीम अलबेला और मैं वहाँ गोगा पसरोली तो जनाब अज नवी वीडियो बना जा रहे हैं बड़े दिनों बाद क्यों गोगा जी हूँ सेहत भी ठीक है हाँ जी बिल्कुल ठीक है जी मैं वीडियो बनाने जोगा हो गया वा इंशाला तुहानू हुण असी अच्छी वीडियो जिहड़ी है जल्द आ रही साडी और बड़े लोगों ने तेरे लिए दुआ भी की है कमेंट्स भी बड़ी बड़ी दूरों आए हैं बड़ी मेहरबानी जिथे तू नहीं गया ना हाँ जी उत्थे तेरी वीडियो जाती है स्पेशली चढ़ते पंजाब के जिहड़े लोग आ वो बड़ी दुआ करते हैं यूएई भी मतलब के पूरा इंग्लैंड कैनेडा यूरोप अमेरिका सारी जगह हाँ देखा जाता मेहरबानी जी जिहड़े मेरे लिए मेरी सेहत वास्ते दुआ की है तो सा जी एक चिंतन प्योर की नवी आइटम आ गई है केड़ी जी साइडर बैरी आ गई जी हनी साइडर बैरी हनी साइडर बैरी हनी हनी अच्छा हनी मैंने शहद हुंदा है ना हनी मैंने शहद हुंदा ते ए ते वैसे ही आजकल बहुत जरूरत है इस चीज दी नेचुरल चीज आ क्योंकि सर्दी बड़ी गले खराब हो रहे ने ताड़ा ज़ेहन भी खराब हो रहा है ते तुसी भी चाह च पा के या दुध च पा के या गर्म पानी च पा के इनू पियो हाँ जी ए ते रात नू एक चम्मच गर्म पा के ना पानी दा विच ए चिल्तन प्योर वालिया दा चिल्तन प्योर दी है जी बड़ी अच्छी चिल्तन प्योर दा मतलब है कि प्योर चीज है ये कोई मिलावट नहीं मंगवा सकते हो तो हम चलिए जी असी वीडियो हाँ जी ये हर्बल चीज़ा होंगे वा तो प्योरली बनाते हैं हर्बल अजीज हर्बल नहीं जी हर्बल हो अच्छा जी चलो आओ फिर चलिए चलो जी लो जी रब राखा वीडियो पूरी देखना और सबसक्राइब करना लाइक करना शेयर करना तो गोगे नाल प्यार करना आओ अख न कोई चपकावे मोबाइल नु पड़थू पावे एनू हर वेले वेखी जावे लबेला टीवी गल सुन मेरा पुत मेरा चाने सारी दुनिया गई एनू माने ए चैनल नंबर वन लबेला टीवी तंगी दे हालातां विच सब नू हसावे लोकां दे हसेली जेड़ा हर शहर विच जावे ओहो लबेला ए हालातों विच सब नू हसावे लोकां दे हसेली जेड़ा हर शहर विच जावे ओहो अलबेला ए चल यार बास छड़ दे तू तो बहुत चुप हो गया वा ये भा हूँ अल्लाह के हाथ बस वा असी तो निकले हैं ना मजदूरी वास कारोबार है ही कोई नहीं घर मकान का किराया सिर अगले किराया मांगते हैं बिल नहीं देते अगले मकान तो यार बार कटन फिरते हैं बहुत मसला ये असी हाँ किराएदार किराएदार बहुत मसला वा जिनी देर दिहाड़ी ना लगे तो वह सरदा ही नहीं गा बच्चों की खवाना वा तो असी आप की खाना रंग कर रहे हो हाँ जी भाई ये रंग पेंट का काम कर दे ते काम हैगा अपना कर लो गे काम ही कर ली बैठे भाई दसो केड़ा काम काम काफी हैगा अठ दस दिन लग जाने उठ दस दिन लग जाने हाँ जी हाँ जी दूर है कितने काम नहीं नहीं ज्यादा काम दूर नहीं गा है दूर कितने मतलब को काफ से जाना तू नहीं मैं क्या अठ दस दिन लग जाना पहले दूर आते पैदल जाना वा तो की हिसाब हों अपना फुट का हों या वेख के ठेका कर दे या की है भाजी 1500 रुपया दिहाड़ी है कि सू कम दसना वा तुम पहले दसो 1500 कि दिहाड़ी साड़ी और के कारीगर की होंगी है जो हेल्पर हों 1200 भाई आ कारीगरी बैठे हाँ फैसल मेरे नाल बास आ असी सारे कट्ठे रल के ही काम करते हैं जो वड्डा काम आ तो दसो सानू वड्डा काम भाजी तो अपना उत्थे रंगबाजी तो नहीं करोगे सही रंग करोगे ना रंगबाजी की नहीं गल असी तो कलर करना भाजी पहले एक रंग वाला मैं लिया वो बाल्टियां ही मंगाई जाता मेरे को फलानी बाल्टी फड़ लिया वो लाओ जी आ बुरश लाओ बाल्टियां मंगाई मार लाओ आ लाओ बाल्टियां मंगाई जाते खूह है तुहाडे घर और रंग दियां बाल्टियां भाजी मैं कहा कोई पानी पूनी कढ़ाना पता नहीं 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 तो तुहाडा कोई पहले कीता काम हैगा तुहाडे कोल को बहा सकदे हो और नहीं भाजी इस मजदूर आदमी आ सड़कों मजदूर नहीं आर्ट आए ये कि मजदूरी है तो आर्ट का काम आ
ਮਜ਼ਦੂਰ ਤਾਂ ਇੱਟਾਂ ਉੱਟਾਂ ਵਿਚਾਰੇ ਆ ਤੇ ਆਰਟ ਦਾ ਕੰਮ ਆ ਭਾਈ ਇਹ ਵੀ ਮਜ਼ਦੂਰੀ ਆ ਸੜਕੋ ਨਾ ਫੋਨ ਨਹੀਂ ਭਾਜੀ ਹੈਗੇ ਜਿਹੜੇ ਦੂਸਰੇ ਨਹੀਂ ਟੱਚ ਫੋਨ ਉਹਨਾਂ ਤੇ ਬੰਦਾ ਵਿਖਾ ਦਿੰਦਾ ਵਾ ਕਈਆਂ ਕੋ ਹੈਗੇ ਆ ਸਾਡੇ ਕੋ ਕਿਸੇ ਕੋ ਵੀ ਨਹੀਂ ਨਾ ਫੈਸਲ ਕੋ ਆ ਨਾ ਬਾਸ ਕੋ ਆ ਤੁਹਾਡੇ ਕੋ ਕੀ ਆ ਉਹ ਸਾਰੇ ਅਸੀਂ ਤੇ ਤੁਹਾਨੂੰ ਕੰਮ ਦਿਖਾ ਸਕਦੇ ਆ ਡੀਐਚਏ ਚ ਸਾਰੇ ਅਸੀਂ ਕੰਮ ਕਰਦੇ ਆ ਨਹੀਂ ਭਾਈ ਪਤਾ ਹੁਣ ਜਦੀਦ ਦੌਰ ਆ ਗਿਆ ਵਾ ਆਪਣਾ ਜਿਹੜਾ ਕੰਮ ਕਰੋ ਨਾ ਉਹਦੀ ਵੀਡੀਓ ਬਣਾ ਲਓ ਅਗਲੇ ਨੂੰ ਵਿਖਾਤੀ ਕਸਟਮਰ ਨੂੰ ਕਿਹਾ ਦੇਖ ਲਓ ਭਾਜੀ ਅਸੀਂ ਇਹ ਕੰਮ ਕੀਤਾ ਵੇਖੋ ਭਾਜੀ ਮਾਲਕਾਂ ਦੇ ਕੋਲ ਫੋਨ ਹੁੰਦੇ ਆ ਉਹ ਵੀਡੀਓ ਵਾਡੀਓ ਬਣਾ ਲੈਂਦੇ ਅਸੀਂ ਹੁਣ ਉਹ ਤੂੰ ਵੀ ਲੈ ਲੈ ਇੱਕ ਯਾਰ ਕਿਹੜੇ ਦੌਰ 'ਚ ਫਿਰਨ ਦਿਆ ਤੂੰ ਹੁਣ ਬਟਨ ਵਾਲੇ ਨਾ ਮੈਂ ਕਿੱਦਾਂ ਬਣਾ ਲਾਂ ਟਿਚ ਬਟਨ ਵਾਲਾ ਤੇਰੇ ਕੋ ਹੁਣ ਤੇ ਟੱਚ ਮਿਲ ਜਾਂਦਾ ਸਸਤਾ ਮਿਲ ਜਾਂਦਾ ਭਾਜੀ ਕਿੰਨਾ ਵਾ ਕਮਰੇ ਕਿੰਨੇ ਆ ਕੰਮ ਕਾਫੀ ਹੈਗਾ ਭਾਜੀ ਤੇ ਰੰਗ ਜਿਹੜਾ ਨਾ ਸਹੀ ਲਾਉਣਾ ਵਾ ਸਹੀ ਕਿਹੜਾ ਰੰਗ ਆ ਨਹੀਂ ਤੁਸੀਂ ਦੱਸੋ ਡਿਸਟੈਂਪਰ ਕਰਾਉਣਾ ਵਾ ਪੇਂਟ ਕਰਾਉਣਾ ਵਾ ਮੁਖਤਲਫ ਕਰਾਉਣਾ ਵਿੱਚ ਨਾ ਸੈਟਿੰਗ ਕਰਾਉਣੀ ਆ ਸਾਰੀ ਇਹ ਮੈਨੂੰ ਤੁਸੀਂ ਦਿਖਾ ਸਕਦੇ ਹੋ ਆ ਸ਼ੇਡ ਹੈਗੇ ਆ ਇਹਨਾਂ 'ਚੋਂ ਦੇਖ ਲਓ ਇਹ ਕਿਹੜੀ ਕੰਪਨੀ ਦਾ ਇਹ ਗਲਾਸ ਆ ਜੀ ਗਲਾਸ ਗਲਾਸ 'ਚ ਪਾਣੀ ਪੀਣਾ ਮੈਂ ਗਲਾਸ ਕਿਹੜਾ ਯਾਰ ਆ ਪੜਨ ਨਹੀਂ ਰਿਹਾ ਗਲਾਸ ਗਲੋਸ ਆ ਆਹੋ ਗਲੋਸ ਹੀ ਕਹਿੰਦੇ ਆ ਵਾ ਆਹੋ ਠੰਡ ਬੜੀ ਆ ਵੈਸੇ ਹਨਾ ਇਹ ਬੇਦਰਦੀ ਜੀ ਠੰਡ ਹੈਗੀ ਪਹਿਲੇ ਠੰਡ ਬਹੁਤ ਹਜ਼ਾ ਕਰਦੀ ਹੁੰਦੀ ਸੀ ਯਾਰ ਇੰਨਾ ਕੁਛ ਪਾਇਆ ਵਾ ਤੂੰ ਬਰਫਬਾਰੀ ਵਾਲਾ ਸਮਾਨ ਪਾਇਆ ਤੈਨੂੰ ਅਜੇ ਵੀ ਠੰਡ ਲੱਗਦੀ ਹੈ ਤੂੰ ਵੀ ਤੇ ਇੰਜ ਹੀ ਬੈਠਾ ਜਿਵੇਂ ਇਸਲਾਮਾਬਾਦ ਧਰਨਾ ਦਿੱਤਾ ਤੂੰ ਵੀ ਤਾਂ ਚੱਲ ਯਾਰ ਮਜ਼ਦੂਰ ਆਦਮੀ ਆ ਇਹ ਉਹ ਮਜ਼ਦੂਰ ਆ ਤੇ ਕੀ ਯਾਰ ਇਹ ਪਾਕਿਸਤਾਨ ਹੈ ਹੀ ਮਜ਼ਦੂਰ ਦਾ ਵਾ ਅਗਰ ਕੋਈ ਸਮਝੇ ਤੇ ਮਹਿੰਗਾਈ ਦਾ ਕੀ ਮਤਲਬ ਤੁਸੀਂ ਸਮਝ ਰਹੇ ਹੋ ਮਹਿੰਗਾਈ ਦਾ ਬਾਸ ਅੱਗੇ ਨਾ ਪਿੱਟਣ ਡਿਆ ਸੀ ਇਹਦਾ ਵੀ ਕਿਰਾਏ ਦਾ ਘਰ ਆ ਮੇਰਾ ਵੀ ਕਿਰਾਏ ਦਾ ਘਰ ਸਾਨੂੰ 13 ਦਿਨ ਹੋ ਗਏ ਇੱਥੇ ਵਿਹਲੇ ਬੈਠੇ ਜਿਹੜੇ ਖਾਨ ਸਾਹਿਬ ਕਹਿੰਦੇ ਸੀ ਮੈਂ ਘਰ ਦਿਆਂਗਾ ਉਹ ਪਤਾ ਨਹੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਕਿਹਾ ਸੀ ਘਰ ਦੇਵਾਂਗਾ ਉਹਨਾਂ ਨੂੰ ਦੇ ਦਿੱਤੇ ਸਾਨੂੰ ਤਾਂ ਨਹੀਂ ਕੋਈ ਦਿੱਤੇ ਨਹੀਂ ਉਹ ਬੈਂਕ ਦੇ ਰਿਹਾ ਘਰ ਮੈਂ ਗਿਆ ਸੀ ਉੱਥੇ ਕਹਿੰਦੇ ਉਹ ਬੈਂਕ ਭਾਜੀ ਕਿਤੇ ਉੱਥੇ ਜਾਓ ਨਾ ਤੁਸੀਂ ਉਹਨਾਂ ਦਾ ਜਿਹੜਾ ਤਰੀਕੇਕਾਰ ਵਾ ਉਸ ਤੁਸੀਂ ਸੁਣ ਕੇ ਪਰੇਸ਼ਾਨ ਹੋ ਜਾਣਾ ਵਾ ਕਿਉਂ ਕੀ ਗੱਲ ਉਹ ਇੰਨਾ ਲੰਮਾ ਚੌੜਾ ਕੁਛ ਦੱਸਦਾ ਬੰਦਾ ਕਹਿੰਦਾ ਮੈਂ ਭੁੱਖਾ ਹੀ ਚੰਗਾ ਵਾ ਅੱਛਾ ਮਤਲਬ ਕਿ ਉਹਦੀ ਰਿਕੁਆਇਰਮੈਂਟ ਇੰਨੀ ਮਜ਼ਦੂਰ ਆਦਮੀ ਨਹੀਂ ਪੂਰੀ ਕਰ ਸਕਦਾ ਆਹੋ ਰਿਕੁਆਇਰਮੈਂਟ ਜਾਂ ਜੋ ਵੀ ਹੁੰਦੀ ਹੈ ਨਾ ਤੂੰ ਚਾਹੁੰਦਾ ਕਿ ਤੂੰ ਬੈਂਕ ਜਾਵੇਂ ਤੇ ਤੈਨੂੰ ਘਰ ਦੀ ਚਾਬੀ ਫੜਾ ਦੇਣ ਜਾ ਵੀ ਉੱਥੇ ਕਿਸ਼ਤ ਵੀ ਤਾਂ ਦੇਣੀ ਪੈਣੀ ਹੈ ਉਹ ਕਿਸ਼ਤ ਮਕਾਨ ਦੇਣਗੇ ਕਿ ਮੈਂ ਹੁਣ ਬਗੈਰ ਮਕਾਨੋਂ ਕਿਸ਼ਤ ਦੇਈ ਜਾਵਾਂ ਉਹਨਾਂ ਨੂੰ ਚਲੋ ਠੀਕ ਆ ਅੱਲਾ ਦੇ ਦੇਗਾ ਯਾਰ ਆਪਣਾ ਕੋਈ ਨਹੀਂ ਜੇ ਉਹ ਦੇਣ ਨਹੀਂ ਨਾ ਰਹਿ ਤੇ ਜਾਂਦੇ ਹੈ ਵੀ ਨਹੀਂ ਯਾਰ ਕੋਈ ਚੰਗੀ ਦੁਆ ਨਹੀਂ ਆਉਂਦੀ ਤੈਨੂੰ ਕੋਈ ਨਹੀਂ ਭਾਈ ਵੇਖ ਲਓ ਮਹਿੰਗਾਈ ਬਹੁਤ ਆ ਦੇਖ ਲਓ ਘਿਓ ਕੀ ਭਾਅ ਹੋ ਗਿਆ ਰੰਗ ਵੀ ਮਹਿੰਗਾ ਹੋ ਗਿਆ ਮੇਰੇ ਹਿਸਾਬ ਨਾਲ ਹਰ ਸ਼ੈ ਨੂੰ ਅੱਗ ਲੱਗੀ ਆ ਭਾਜੀ ਇੱਥੇ 1500 ਰੁਪਈਆ ਮਜ਼ਦੂਰੀ ਮੰਗੀ ਆ ਤੇਰੇ ਵਰਗਾ ਮੂੰਹ ਬਣਾ ਲੈਂਦੇ ਚੰਗਾ ਭਲਾ ਬੰਦਾ ਮੈਂ ਤਾਂ ਠੇਕਾ ਦੇਣਾ ਤੈਨੂੰ ਨਹੀਂ ਕੰਮ ਕਿੰਨਾ ਕਾ ਦੱਸੋ ਨਾ ਸਾਨੂੰ ਕਲਰ ਮੈਨੂੰ ਦੱਸੋ ਕਿਹੜਾ ਅੱਛਾ ਲੱਗੇਗਾ ਉਹ ਭਾਜੀ ਕੋਈ ਕਮਰਾ ਵੀ ਦਿਖਾਓ ਕਿ ਗੈਬੀ ਕਲਰ ਕਰਨਾ ਮੈਂ ਨਹੀਂ ਕਮਰੇ ਵੀ ਦਿਖਾ ਦਿਆਂਗੇ ਮੈਂ ਕਹਿੰਦਾ ਅੱਛਾ ਕਿਹੜਾ ਲੱਗੇਗਾ ਯਾਰ ਅੱਛਾ ਹੁਣ ਤੁਹਾਡੀ ਵੀ ਚੁਆਇਸ ਆ ਆ ਜ਼ਿਆਦਾਤਰ ਆ ਜਿਹੜਾ ਵਾ ਨਾ ਗੋਲਡਨ ਬਰਾਊਨ ਬਹੁਤ ਕਰ ਰਹੇ ਆ ਇਹ ਜਿਹੜਾ ਹਾਂਜੀ ਇਹ ਤਾਂ ਗੇਟਾਂ ਨੂੰ ਹੁੰਦਾ ਉਹ ਗੇਟਾਂ ਨੂੰ ਗੇਟ ਨਹੀਂ ਲਵਾਉਣਾ ਓਪਨ ਰੱਖਣਾ ਘਰ ਨਹੀਂ ਨਹੀਂ ਗੇਟ ਨੂੰ ਵੀ ਹੋਣਾ ਵਾ ਗੇਟ ਵੀ ਹੋਏਗਾ ਫਿਰ ਆ ਇਹ ਹੈਗਾ ਵਾ ਇਹ ਦੇਖ ਲਓ ਕੈਲੀ ਕਰਵ ਉਹ ਚੱਲ ਰਿਹਾ ਵਾ ਹਾਂ ਇਹ ਯੈਲੋ ਆਕਸਾਈਡ ਵਾ ਜਿਹੜਾ ਅੱਛਾ ਇਹ ਸਾਰੇ ਕਲਰ ਜ਼ਿਆਦਾ ਚੱਲਦੇ ਅੰਦਰ ਇਹ ਦੇਖ ਲਵੋ ਇਹ ਵੀ ਠੀਕ ਆ ਆ ਸਪਰਿੰਗ ਗ੍ਰੀਨ ਆ ਇਹ ਦੇਖ ਲਓ ਜੇ ਕਲਰ ਤੁਹਾਨੂੰ ਜ਼ਿਆਦਾ ਚਲੋ ਠੀਕ ਆ ਫਿਰ ਤੁਸੀਂ ਕਰ ਦਿਓ ਥੋੜ੍ਹਾ ਜਿਹਾ ਕੰਮ ਮੇਰਾ ਨਹੀਂ ਨਹੀਂ ਕਰ ਦਾਂਗੇ ਅਸੀਂ ਮੈਂ ਥੋੜ੍ਹਾ ਜਿਹਾ ਕਰਾਵਾਂਗਾ ਜੇ ਪਸੰਦ ਆਇਆ ਫਿਰ ਅੱਗੋਂ ਹੋਰ ਦਿਆਂਗਾ ਕਿੰਨੇ ਕਮਰੇ ਦੱਸੇ ਆ ਕਮਰੇ ਨਹੀਂ ਗੇ ਕਮਰਾ ਇੱਕ ਹੈਗਾ ਵਾ ਉਹਦੇ ਵਿੱਚ ਨਾ ਜਾਨਵਰ ਬੰਨੇ ਆ ਮੇਰੇ ਕੋਲ 2 ਖੋਤੇ ਆ 3 ਬੱਕਰੇ ਆ 1 ਮੱਝ ਆ 1 ਕੱਟਾ ਉਹ ਜਾਂਦੇ ਨਾ ਸਵੇਰ ਚਰਨ ਤੇ ਦੂਜਿਆਂ 'ਚ ਰਲ ਜਾਂਦੇ ਉਹਨੂੰ ਰੰਗ ਕਰਨਾ ਤੂੰ ਯਾਰ ਇਹ ਫਿਰ ਇਹ ਕੀ ਰੰਗ ਸਾੜਕੋ ਤੇ ਕਦੀ ਗਾਹਕ ਹੀ ਨਹੀਂ ਇੰਜਦਾ ਆਇਆ ਨਹੀਂ ਠੇਕਾ ਕਰ ਲਾ ਮੇਰੇ ਨਾਲ ਭਾਈ ਕੋਈ ਮਸਲਾ ਨਹੀਂ ਨਹੀਂ ਖੋਤੇ ਰੰਗ ਕਰਨੇ ਜੀ ਉਹ ਯਾਰ ਉਹ ਦੂਸਰਿਆਂ 'ਚ ਵੜਦੇ ਨਾ ਰਲ ਜਾਂਦੇ ਉਹਦੇ 'ਚ ਕਿੰਨੇ ਖੋਤੇ ਭਾਜੀ 2 ਭਾਜੀ ਤੇ ਤੈਨੂੰ ਪਾ ਕੇ 3 ਹੋ ਗਏ ਨਹੀਂ ਯਾਰ ਮੈਨੂੰ ਕਦੇ ਨਹੀਂ ਪਾ ਰਹੇ 2 ਬੱਕਰੇ ਨੇ 1 ਮੱਝ ਹੈ ਯਾਰ ਕਿਹਾ ਸੀ ਤੂੰ ਡੰਗਰਾਂ ਵਾਲੀ ਤੇ ਗੱਲ ਤੂੰ ਆਪ ਕਰਨ ਡਿਆ ਵਾ ਵੀ ਅਸੀਂ ਇੱਥੇ ਬੈਠੇ ਆ ਅਸੀਂ ਕਮਰੇ ਕਰਨੇ ਕੋਠੀਆਂ ਕਰਦੇ ਆ ਰੰਗ ਹੈ ਯਾਰ ਤੇ ਜਾਨਵਰ ਵੀ ਹੋ ਜਾਂਦੇ ਬੁਰਸ਼ ਹੀ ਮਾਰਨਾ ਉਹਨਾਂ ਤੇ ਕਿਹੜਾ ਤੂੰ ਯਾਰ ਮੈਂ 1 ਬੁਰਸ਼ ਮਾਰਾਂ ਉਹ ਇੱਥੋਂ ਪੈਪਸੀ ਰੋਡ ਨੂੰ ਨਿਕਲ ਜਾਵੇ ਮੈਂ ਮਗਰ ਜਾਵਾਂ ਉਹਦੇ ਉਹ ਨਹੀਂ ਨਿਕਲਦਾ ਬੰਨ ਲਾਂਗੇ ਲੱਤਾਂ ਬੰਨ ਲਾਂਗੇ ਉਹਦੀਆਂ ਦਰਖਤ ਨਾਲ ਬੰਨ ਦਿਆਂਗਾ ਤੈਨੂੰ ਯਾਰ ਤੂੰ ਠੇਕਾ ਕਰ ਲਾ ਮੇਰੇ ਕੋ ਫੀ ਖੋਤਾ ਕੀ ਲਏਗਾ ਨਹੀਂ ਪਹਿਲਾਂ ਮੈਂ ਖੋਤੇ ਨੂੰ ਬੇਹੋਸ਼ ਕਰਾਂ ਫਿਰ ਉਹਨੂੰ ਰੰਗ ਕਰਾਂ ਹੈ ਨਹੀਂ ਨਹੀਂ ਬੇਹੋਸ਼ ਕਾਹਦੇ ਲਈ ਕਰਨਾ ਮੇਰੇ ਖੋਤੇ ਸ਼ਰੀਫ ਆ ਸਮਝਦੇ ਆ ਸਾਰੀ ਗੱਲ ਨਹੀਂ ਉਹ ਜਾਨਵਰ ਕਿਹੜਾ ਸ਼ਰੀਫ ਹੁੰਦਾ ਬੇਦਬਾਨ ਆ ਨਾਲੇ ਤੈਨੂੰ ਕਿਹੜਾ ਸ਼ੌਕ ਪੈ ਗਿਆ ਜਾਨਵਰ ਰੰਗ ਕਰਾਉਣ ਦਾ ਉਹ ਯਾਰ ਕਰਾਈਦੇ ਹੀ ਆ ਤੇ ਮਤਲਬ ਮੈਂ ਕਹਿੰਦਾ ਖੋਤੇ ਤੇ ਧਾਰੀਆ ਪਾ ਕੇ ਜ਼ੈਬਰਾ ਬਣਾ ਦੇ ਉਹਨੂੰ ਜਾਲੀ ਜ਼ੈਬਰਾ ਬਣਾਉਣਾ
ਨਹੀਂ ਉਹਦੇ ਚ ਰਲ ਜਾਂਦੇ ਆ ਨਾ ਮੈਂ ਕਹਿੰਦਾ ਕਿ ਚਲੋ ਲਹਿਦਾ ਲੱਗਣ ਉਹ ਭਾਅ ਜੀ ਤੁਸੀਂ ਨਾ ਜਿਹੜੀ ਕੰਮ ਦੀ ਗੱਲ ਆ ਨਾ ਸਾਡੇ ਨਾਲ ਸਾਨੂੰ ਕਮਰੇ ਦੱਸੋ ਬਰਾਮਦਾ ਵਾ ਕਮਰੇ ਆ ਯਾਰ ਕਮਰੇ ਸਾਰੀ ਜ਼ਿੰਦਗੀ ਕੀਤੇ ਆ ਕੋਈ ਹਟ ਕੇ ਵੀ ਕੰਮ ਕਰੋ ਨਾ ਆਰਟ ਆ ਜਾਨਵਰ ਮੈਂ ਤੁਹਾਨੂੰ ਦੇ ਦਿੰਦਾ ਵਾ ਤੁਸੀਂ ਰੱਖ ਲਓ ਤੇ ਠੇਕਾ ਕਰ ਲਓ ਜਿੱਦਣ ਹੋ ਜਾਣ ਮੈਨੂੰ ਵਾਪਸ ਕਰ ਦੇਈ ਉਹ ਠੇਕਾ ਕਰ ਲਈਏ ਖੋਤਾ ਤੈਨੂੰ ਪਤਾ ਕਿੰਨੀ ਬੁਰੀ ਲੱਤ ਮਾਰਦਾ ਯਾਰ ਤੂੰ ਨਾ ਹਾਂ ਉਹਨੂੰ ਮਤਲਬ ਤੂੰ ਉਹਦਾ ਪਿਛਲਾ ਪਾਸਾ ਕਿੰਨੇ ਰੰਗ ਕਰਨਾ ਯਾਰ ਲੱਤਾਂ ਬੰਦ ਹੀ ਉਹਦੀਆਂ ਕਰ ਲਈ ਭਾਈ ਬੱਕਰਾ ਤੇ ਨਹੀਂ ਨਾ ਮਾਰਦਾ ਮੱਝ ਤੇ ਨਹੀਂ ਮਾਰਦੀ ਉਹ ਨਹੀਂ ਭਾਈ ਉਹਦੇ ਸਿੰਘਾਂ ਦੇ ਕਲਰ ਹੋਰ ਹੋਵੇ ਜਿਸਮ ਤੇ ਹੋਰ ਹੋ ਜਾਵੇ ਨਾ ਪੇਂਟ ਹੋ ਜਾਵੇ ਯਾਰ ਤੂੰ ਐਡਾ ਫਨੂਨ ਲਤੀਫਾ ਨਾਲ ਤੇਰਾ ਤੱਲਕ ਆ ਵੀ ਉਹਨੂੰ ਆ ਉਹ ਰੰਗ ਕਰ ਦਈਏ ਕਿਸੇ ਏਦਾਂ ਨਹੀਂ ਹੁੰਦੇ ਭਾਈ ਸਾਨੂੰ ਤੇ ਕਮਰੇ ਦੱਸ ਯਾਰ ਕਮਰਾ ਜਿਹੜੇ ਕਮਰੇ 'ਚ ਬੰਨੇ ਆ ਨਾ ਉਹ ਕਮਰਾ ਕਰਨਾ ਉਹਦੇ ਵਿੱਚ ਵੀ ਉਹਨਾਂ ਦੇ ਤਸਵੀਰਾਂ ਬਣਾ ਦੀ ਰੰਗ ਰੁੰਗ ਦੀਆਂ ਯਾਰ ਵਿੱਚ ਉਹ ਖੋਤੇ ਮਰ ਗਏ ਜਿਹੜੀਆਂ ਤਸਵੀਰਾਂ ਲਾਉਣੀਆਂ ਉਹਨਾਂ ਦੀਆਂ ਉਹ ਯਾਰ ਵੀ ਵਿੱਚ ਤੇਰਾ ਕੋਈ ਦਾਦਾ ਖੋਤਾ ਸੀ ਤੇਰਾ ਤਾਇਆ ਖੋਤਾ ਸੀ ਵੀ ਤੂੰ ਉਹਨਾਂ ਦੀਆਂ ਯਾਦਾਸ਼ਤ ਵਾਸਤੇ ਤਸਵੀਰਾਂ ਲਾਉਣੀਆਂ ਵਾ ਵੀ ਆਹ ਮੈਂ ਉਹ ਯਾਰ ਸ਼ੌਕ ਹੀ ਆ ਹੁੰਦਾ ਮੇਰਾ ਸ਼ੌਕ ਆ ਬੰਦੇ ਨਹੀਂ ਨਵੀਂ ਮੋਟਰਸਾਈਕਲ ਲੈਂਦੇ ਟੈਂਕੇ ਟਾਪੀਆਂ ਚੇਂਜ ਕਰ ਲੈਂਦੇ ਆ ਉਹ ਨਹੀਂ ਭਾਅ ਜੀ ਸਾਡੇ ਕੋਲ ਨਹੀਂ ਇਹ ਰੰਗ ਹੋਣਾ ਵਾ ਅਸੀਂ ਤੇ ਤੁਸੀਂ ਸਾਰੇ ਜਾਨਵਰਾਂ ਦੇ ਇਕੱਠੇ ਕਰ ਲਓ ਰੰਗ ਵੀ ਤੁਹਾਡਾ ਠੇਕਾ ਕਰ ਲਾ ਯਾਰ ਤੇਰਾ ਘਰ ਆ ਕੇ ਚਿੜੀਆ ਘਰ ਚ ਰਹਿਣਾ ਕਰਨਾ ਹੀ ਆ ਤੂੰ ਕੰਮ ਹੀ ਕਰਨਾ ਕਿਹੜੇ ਸਾਨੂੰ ਪਹਿਲਾ ਗਾਹਕ ਤੈਨੂੰ ਦੇਖਿਆ ਵਾ ਜਿਹੜਾ ਮੱਝ ਰੰਗ ਕਰ ਦੋ ਖੋਤਾ ਰੰਗ ਕਰ ਦੋ ਮੈਂ ਤੈਨੂੰ ਕਦੋਂ ਕਿਹਾ ਵੀ ਦੌੜਦੇ ਆ ਰੰਗ ਕਰਨਾ ਬੈਠੇ ਆ ਜਾਨਵਰ ਉਹ ਗਿੱਝੇ ਆ ਯਾਰ ਬੈਠੇ ਲੱਤਾਂ ਵੱਡੀਆਂ ਉਹਨਾਂ ਦੀਆਂ ਉਹਨਾਂ ਨੇ ਜਦੋਂ ਬੁਰਸ਼ੀ ਮਾਰਨਾ ਵਾ ਉਹਨਾਂ ਨੇ ਉਹ ਲੱਤ ਮਾਰਨੀ ਆ ਪਰਲੇ ਪਾਸੇ ਨਹੀਂ ਮਾਰਦੇ ਇਹ ਮੇਰੀ ਗਰੰਟੀ ਆ ਰੰਗ ਮੇਰਾ ਡੁੱਲਣਾ ਤੇਰਾ ਥੋੜ੍ਹਾ ਡੁੱਲਣਾ ਕਿੰਨੇ ਜਾਨ ਖੋਤੇ ਕਿੰਨੇ ਦੋ ਖੋਤੇ ਦੋ ਬੱਕਰੇ ਆ ਇੱਕ ਮੱਝ ਇੱਕ ਕੱਟਾ ਸਿੰਘਾਂ 'ਤੇ ਹੋਰ ਕਲਰ ਕਰਨਾ ਅਤੇ ਜਿਸਮ 'ਤੇ ਹੋਰ ਕਰਨਾ ਨਹੀਂ ਭਾਈ ਇਹ ਕੰਮ ਨਹੀਂ ਹੋਣਾ ਵਾ ਜੇ ਕੋਈ ਕੋਈ ਗਰਿੱਲ ਗਰੁੱਲ ਕਰਨੀ ਆ ਕੋਈ ਰਾਤ ਨਹੀਂ ਕਮਰਾ ਵੀ ਕਰਨਾ ਜਿਹਦੇ 'ਚ ਬੰਨੇ ਉਹ ਕਮਰਾ ਵੀ ਕਰਨਾ ਉਹ ਯਾਰ ਕਮਰਾ ਹੀ ਕਰਾ ਤੂੰ ਉਹਨਾਂ ਨੂੰ ਕਾਹਦਾ ਰੰਗ ਕਰਾਉਣਾ ਯਾਰ ਹੁਣ ਰੋਟੀ ਆਈ ਸਵੇਰੇ ਸਵੇਰੇ ਰੋਜ਼ੀ ਅਤੇ ਨਾ ਯਾਰ ਰੋਜ਼ੀ ਦੇ ਮੱਥੇ ਹੁਣ ਅਸੀਂ ਤਾਂ ਹੀ ਲੱਗਾਂਗੇ ਜੇ ਕੰਮ ਸਾਡੇ ਮੁਤਲਕਾ ਹੋਊਗਾ ਤੇ ਕੋਈ ਕਮਰੇ ਹੋਣ ਕੋਈ ਕੋਠੀਆਂ ਦੇ ਕੰਮ ਹੋਣਾ ਸੀ ਹੁਣ ਜਾਨਵਰ ਰੰਗ ਕਰਨੇ ਉਹ ਰੰਗ ਬੁਰਸ਼ਣਾ ਹੀ ਕਰਨਾ ਤੂੰ ਅੱਲਾ ਮਾਫੀ ਦੇਵੇ ਕਿਹੜਾ ਗੰਨ ਨਾ ਕਰਦੀ ਚੱਲ ਉਹ ਗੰਨ ਵੀ ਅੱਜ ਕੱਲ੍ਹ ਮਿਲ ਜਾਂਦੀ ਯਾਰ ਮੇਰੇ ਕੋਲ ਗੰਨ ਹੋਈ ਮੈਂ ਤੈਨੂੰ ਗੋਲੀ ਨਗਾ ਦੇਣੀ ਹੈ ਉਹ ਰੰਗ ਵਾਲੀ ਗੰਨ ਨਹੀਂ ਹੁੰਦੀ ਫੁਹਾਰਾ ਜਿਹਦੇ 'ਤੇ ਬਾਰੀ ਦਾ ਇੰਝ ਕਰਕੇ ਉਹ ਸਾਰੇ ਕਰ ਦਿੰਦੇ ਆ ਉਹਦੇ 'ਤੇ ਕਰਦੇ ਫੈਸਲ ਭਾਈ ਕੋਈ ਤੁਹਾਡੀ ਸਮਝ 'ਚ ਆਉਂਦੀ ਹੈ ਗੱਲ ਮੇਰੀ ਸਮਝ 'ਚ ਨਹੀਂ ਆ ਰਹੀ ਨਹੀਂ ਕਦੀ ਹੋਇਆ ਇੱਦਾਂ ਇਹਨੂੰ ਸਾਨੂੰ 10 ਸਾਲ ਹੋ ਗਏ ਹੁੰਦਾ ਇੱਦਾਂ ਯਾਰ ਕਦੀ ਕੋਈ ਬੰਦਾ ਆਇਆ ਹੋਵੇ ਤੂੰ ਪਹਿਲਾਂ ਹੀ ਜਾਨਵਰ ਆਇਆ ਜਿਹੜਾ ਜਾਨਵਰ ਰੰਗ ਕਰਵਾਉਣ ਡਿਆ ਯਾਰ ਮੇਰਾ ਦੋਸਤ ਕੈਨੇਡਾ ਉਹਦੇ ਤਸਵੀਰਾਂ ਭੇਜੀਆਂ ਮੈਂ ਤੁਹਾਨੂੰ ਦਿਖਾ ਦਿੰਦਾ ਉਹਦੇ ਮੁਤਾਬਕ ਕਰ ਦੇ ਤੂੰ ਨਹੀਂ ਭਾਅ ਜੀ ਇੱਦਾਂ ਨਹੀਂ ਹੋਣਾ ਅਸੀਂ ਉਹ ਕਮਰੇ ਆ ਗਿਆ ਅਤੇ ਉਹ ਦੱਸੋ ਅਸੀਂ ਕਰ ਲੈਂਦੇ ਹਾਂ ਰੰਗ ਖੋਤੇ ਨਹੀਂ ਕਰਦੇ ਤੁਸੀਂ ਉਹ ਯਾਰ ਕਿਹੜਾ ਖੋਤੇ ਅਤੇ ਤੇਰੀ ਨਿਗਾਹ ਟਿਕੀ ਆ ਉਹ ਜਾਨਵਰ ਹੀ ਬਦਲ ਲਾ ਤੂੰ ਚੱਲ ਮੱਝ ਕਰ ਦੇ ਯਾਰ ਰੋਟੀ ਆਈ ਆ ਤੂੰ ਕਰਨੀ ਹੈ ਤੇਰੇ ਵੱਲੋਂ ਬੁਰਸ਼ੀ ਚੱਲਣਾ ਯਾਰ ਰੋਟੀ ਜਿਹੜੀ ਤੂੰ ਮੇਰੀ ਡੱਬੇ 'ਚ ਲੈ ਕੇ ਆਇਆ ਮੈਂ ਆਂਡਾ ਪਰੌਂਠਾ ਵੀ ਰੋਟੀ ਆਈ ਆ ਤੇਰੀ ਇੱਦਾਂ ਦੀ ਰੋਟੀ ਮੈਂ ਹੁਣ ਰਿਸਕ ਲੈ ਲਈਏ ਅਸੀਂ ਜਾਨਵਰਾਂ ਨੂੰ ਮੱਝ ਸਿੰਘ ਮਾਰੇ ਉਹ ਸੁੱਟੇ ਕਾਰੀਗਰ ਨੂੰ ਉਹ ਨਹੀਂ ਸੁੱਟਦੀ ਯਾਰ ਤੈਨੂੰ ਵੇਖ ਕੇ ਉਹਨੇ ਕੀ ਕਹਿਣਾ ਨਹੀਂ ਮੈਂ ਮਾਸੀ ਦਾ ਮੁੰਡਾ ਉਹਦਾ ਉਹ ਆਰਾਮ ਨਾਲ ਬਹਿ ਕੇ ਤੂੰ ਕਰੀ ਜਾਈ ਯਾਰ ਉਹ ਆਰਾਮ ਨਾਲ ਕੁਰਸੀ 'ਤੇ ਬਹਿ ਕੇ ਕਰਾਂ ਜਾਨਵਰਾਂ ਨੂੰ ਉਹ ਖੋਤਾ ਜਦੋਂ ਦੌੜੇਗਾ ਨਾ ਤਾਂ ਉਹ ਹਵਾ ਨਾਲ ਸਗੋਂ ਜਲਦੀ ਸੁੱਕ ਜਾਏਗਾ ਤੂੰ ਨਾਲ ਨਾਲ ਡੱਬਾ ਲੈ ਕੇ ਤਾਂ ਕਰਦਾ ਰਹੀ ਯਾਰ ਉਹ ਕਰਾਏਗਾ ਪੂਰਾ ਤਾਂ ਫੇਰ ਹੀ ਸੁੱਕੂਗਾ ਉਹ ਪਹਿਲੇ ਬੁਰਸ਼ ਨੰਗ ਗਿਆ ਭੱਜ ਗਿਆ ਤਾਂ ਫੇਰ ਕੀ ਬਣੂ ਨਹੀਂ ਨੱਸਦਾ ਬੰਨ ਦਿਆਂਗੇ ਇੱਕ ਜਗ੍ਹਾ 'ਤੇ ਚੱਲ ਉੱਠ ਮੇਰਾ ਭਰਾ ਉੱਠ ਕੰਮ ਕਰ ਉਹ ਨਹੀਂ ਨਹੀਂ ਭਾ ਸਾਨੂੰ ਇਹ ਕੰਮ ਨਹੀਂ ਉੱਥੋਂ ਰੰਗ ਮੈਨੂੰ ਦੱਸ ਕਿਹੜਾ ਕਿਹੜਾ ਲੈਣਾ ਅਤੇ ਨਾਲ ਬੁਰਸ਼ ਜਿਹੜੀ ਗੰਨ ਸ਼ਨ ਉਹ ਤੋਂ ਉੱਠ ਨਹੀਂ ਤੁਸੀਂ ਇਹ ਦੱਸੋ ਜੇ ਕੋਈ ਕਮਰਾ ਅਸੀਂ ਕਰ ਦਾਂਗੇ ਜਾਨਵਰ ਬਾਹਰ ਕੱਢ ਲਓ ਤੁਸੀਂ ਨਹੀਂ ਯਾਰ ਜਾਨਵਰ ਵਿੱਚ ਕਰਨੇ ਆ ਜਾਨਵਰਾਂ ਦਾ ਕਮਰਾ ਵਾ ਜਾਂ ਪਹਿਲੇ ਕਮਰਾ ਕਰਦੇ ਬਾਅਦ 'ਚ ਜਾਨਵਰ ਕਰਦੇ ਯਾਰ ਤੁਹਾਨੂੰ ਆਪਣੇ ਜੀਆਂ ਕੋਈ ਇਕੱਲਾ ਇਕੱਲਾ ਕਮਰਾ ਹੈਗਾ ਨਹੀਂ ਜਾਨਵਰਾਂ ਨੂੰ ਤੁਸੀਂ ਦਿੱਤੇ ਯਾਰ ਵੱਡਾ ਫਾਰਮ ਹਾਊਸ ਆ ਉਹਦੇ ਅੰਦਰ ਬੰਨੇ ਆ ਉੱਥੇ ਬਹਿ ਕੇ ਤੂੰ ਕਰੀ ਜਾ ਤੂੰ ਆ ਜਾ ਨਾਲ ਮੇਰੇ ਜਦੋਂ ਮਤਲਬ ਕਰ ਲਏਗਾ ਤਾਂ ਵਾਪਸ ਆ ਜੀ 8-10 ਦਿਨ ਲੱਗ ਜਾਣਗੇ ਵੱਧ ਤੋਂ ਵੱਧ ਨਹੀਂ ਭਾਅ ਜੀ ਇਹ ਕੰਮ ਨਹੀਂ ਹੁੰਦਾ ਸਾਡੇ ਕੋਲ ਵਾਸਤੇ ਕੋਈ ਕਮਰੇ ਹੈਗੇ ਆ ਫਾਰਮ ਹਾਊਸ ਹੈਗੇ ਅਸੀਂ ਕਰਦੇ ਹਾਂ ਡਿਫੈਂਸ 'ਚ ਵੀ ਜਾਂਦੇ ਹਾਂ ਜਗ੍ਹਾ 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 ਕੋਠੀਆਂ 'ਚ ਕੰਮ ਕਰਦੇ ਲੇਕਿਨ ਇਹ ਪਹਿਲਾਂ ਹੀ ਬੰਦਾ ਵਾ ਤੂੰ ਜਿਹੜਾ ਜਾਨਵਰ ਕਲਰ ਕਰਾਉਣਾ ਆ
ਚੱਲ ਮੇਰਾ ਭਰਾ ਜ਼ਿਆਦਾ ਲੈ ਲਈ ਪੈਸੇ ਉਹ ਪੈਸੇ ਜ਼ਿਆਦਾ ਦੀ ਨਹੀਂ ਗੱਲ ਭਾ ਉੱਠ ਤੇ ਸਹੀ ਉੱਠ ਕੰਮ ਆਇਆ ਯਾਰ ਛੱਡ ਦੇ ਕੀ ਕਰ ਰਿਹਾ ਤੂੰ ਉਹ ਕੰਮ ਤੇ ਆਇਆ ਵਾ ਕੋਈ ਕੰਮ ਚੱਜਦਾ ਵੀ ਆਵੇ ਤੇ ਫੇਰ ਹੀ ਆ ਹੈ ਕੰਮ ਹੀ ਆ ਯਾਰ ਤੂੰ ਬੁਰਸ਼ੀ ਚਲਾਉਣਾ ਤੂੰ ਅੱਲਾ ਮਾਫੀ ਦੇ ਮੈਂ ਤੈਨੂੰ ਕਦੋਂ ਕਿਹਾ ਵੀ ਉੱਥੇ ਲੜਾਈ ਹੋ ਪਈ ਹੈ ਰੰਗ ਕਰਨਾ ਉਹ ਸਾਹਮਣੇ ਦੁਕਾਨ ਆ ਉੱਥੋਂ ਰੰਗ ਲੈਂਦੇ ਮੈਨੂੰ ਦੱਸ ਇੱਕ ਖੋਤੇ ਨੂੰ ਕਿੰਨੀਆਂ ਬਾਲਟੀਆਂ ਲੱਗਣ ਗਿਆ ਪੀਣ ਵਾਲੀਆਂ ਕਿ ਰੰਗ ਵਾਲੀਆਂ ਰੰਗ ਵਾਲੀਆਂ ਭਾਅ ਜੀ ਡਿਸਟੈਂਪਰ ਕਰ ਦੇ ਉਹਨਾਂ ਨੂੰ ਚੱਲ 2500 ਰੁਪਏ ਖੋਤਾ ਹੋਊਗਾ ਫਿਰ 2500 ਚੱਲ ਮੈਂ ਦੇ ਦਿਆਂਗਾ 2500 ਦੇ ਦਿਆਂਗਾ ਅਤੇ ਮੱਝ ਦੇ ਵੀ 2500 ਨਹੀਂ ਮੱਝ ਦਾ 5000 ਹੋਊਗਾ ਉਹ ਮੱਝ ਤੈਨੂੰ ਪਤਾ ਵਾ ਕਿੱਡੀ ਵੱਡਾ ਜਾਨਵਰ ਆ ਉਹਨੂੰ ਕਿੰਨੀ ਕਿੰਨਾ ਟਾਈਮ 3 ਕਰੋੜ ਦਾ ਕਿੰਨਾ ਰੰਗ ਲੱਗਣਾ ਉਹ ਮੱਝ ਇੱਕ ਟਾਈਮ ਦਾ 5 ਕਿਲੋ ਦੁੱਧ ਦਿੰਦੀ ਉਹ ਵੀ ਤੇਰਾ ਉੱਠ ਖਲੋ ਤੂੰ ਤਾਂ ਘੜੀ ਕਿਹਨੂੰ ਕਹੇਗਾ ਖੋਤਾ ਲੈ ਦੇ ਦਿੰਦਾ ਉਹ ਵੀ ਤੇਰੀ ਉਹ ਯਾਰ ਤੂੰ ਉੱਠ ਮੇਰਾ ਭਰਾ ਕੰਮ ਕਰ ਚੱਲ ਆ ਜਾ ਬੱਕਰਾ ਬੱਕਰੇ ਦਾ 250 ਬੱਕਰੇ ਦਾ 250 ਫੈਸਲ ਭਾਈ ਹੁਣ ਦਿਹਾੜੀ ਤੇ ਲਾਉਣੀ ਆ ਨਾ ਸਾਨੂੰ ਕੀ ਨਾ ਹੋਏਗਾ ਉਹਨੂੰ ਨਾ ਚੜੇ ਰੰਗ ਸਾਡਾ ਕੀ ਕਸੂਰ ਆ ਕਿਉਂ ਭਾਈ ਨਹੀਂ ਨਹੀਂ ਚੜੇਗਾ ਚੜੇਗਾ ਮੈਂ ਤੈਨੂੰ ਕਹਿ ਰਿਹਾ ਅਸੀਂ ਅਮੈਲਸ਼ ਜਿਹੜਾ ਹੁੰਦਾ ਨਾ ਕੀ ਅਨੈਮਲ ਅਨੈਮਲ ਕਰਾ ਲਾਂਗੇ ਇਹ ਪੱਕਾ ਹੁੰਦਾ ਇਹ ਨਹੀਂ ਲੱਥਦਾ ਹੈਂ ਤੇ ਮਹੀਨਾ ਉੱਥੇ ਹੀ ਆ ਫਿਰ ਉਹ ਭਾਈ ਅਨੈਮਲ ਸੁੱਕਣ ਨੂੰ ਬੜੀ ਦੇਰ ਲੱਗਣੀ ਹੈ ਉਹ ਤੈਨੂੰ ਵੇਖ ਕੇ ਵੈਸੇ ਹੀ ਖੋਤੇ ਦਾ ਰੰਗ ਉੱਡ ਜਾਣਾ ਉੱਠ ਤੇ ਸਹੀ ਰੰਗ ਕਰਾ ਕੇ ਨਾ ਖੋਤਿਆਂ ਨੂੰ ਅੱਗ ਲਾ ਦੀ ਛੇਤੀ ਸੁੱਕ ਜਾ ਯਾਰ ਉੱਠ ਲੋ ਯਾਰ ਨਾ ਭਾ ਮੈਂ ਨਹੀਂ ਜਾਂਦਾ ਇਦਾਂ ਦੇ ਕੰਮ ਅਸੀਂ ਤੇਰੀ ਮਿਹਰਬਾਨੀ 12-13 ਦਿਨ ਹੋ ਗਏ ਇੱਥੇ ਬਹਿੰਦਿਆਂ ਨੂੰ ਸਾਡੀ ਦਿਹਾੜੀ ਨਹੀਂ ਲੱਗੀ ਤੇ ਅੱਜ ਆਈ ਆ ਨਾ ਤੇ ਫਿਰ ਲਾ ਉਹ ਯਾਰ ਕੋਈ ਕੰਮ ਤੇ ਕਰਨ ਵਾਲਾ ਹੋਵੇ ਇਹ ਹੁਣ ਮੈਂ ਖੋਤੇ ਰੰਗ ਕਰਾਂ ਬੁਰਸ਼ ਹੀ ਨਹੀਂ ਚੱਲਣਾ ਪਹਿਲਾਂ ਆਹ ਬੁਰਸ਼ ਹੀ ਨਹੀਂ ਚੱਲਣਾ ਉਹਦੇ ਤੇ ਨਵਾਂ ਬੁਰਸ਼ ਲੈ ਦੇਣਾ ਉਹਨੂੰ ਕਿਹੜਾ ਖੋਤੇ ਵਾਲਾ ਬੁਰਸ਼ ਦੇ ਦੇ ਕਿਹੜਾ ਖੋਤੇ ਵਾਲਾ ਬੁਰਸ਼ ਵਾਹ ਗੰਨ ਲੈ ਲੈਂਦੇ ਉੱਥੋਂ ਕਿਰਾਏ ਤੇ ਮਿਲ ਨਹੀਂ ਜਾਂਦੀ ਉਹ ਨਹੀਂ ਭਾਈ ਅਸੀਂ ਨਹੀਂ ਜਾਣਾ ਉਹ ਉੱਠ ਤੇ ਸਹੀ ਤੇਰੇ ਸਾਹਮਣੇ ਜੇ ਖੋਤਾ ਲੱਤ ਲੂ ਤੁਮਾਰੇਗਾ ਤੂੰ ਮੈਂ ਜ਼ਿੰਮੇਦਾਰ ਹਾਂ ਉੱਠ 5000 ਦਾ ਵੋਟ ਪਾ ਹੈ 5000 ਲੈ ਲਓ ਤੁਸੀਂ ਹੈਲੋ ਹੈਲੋ 5000 ਉੱਠ ਰੰਗ ਰੂੰਗ ਤੇ ਲਈਏ ਚੱਲ ਯਾਰ ਉਹ ਖੋਤੇ ਦਾ ਫੋਨ ਆ ਰਿਹਾ ਜਲਦੀ ਚੱਲੀਏ 500 ਰੁਪਇਆ ਹੋਰ ਦੇ ਉਹ ਕਾਹਦਾ ਆ ਜਿਹੜੀ ਖੋਤੇ ਨੇ ਲੱਤ ਮਾਰਨੀ ਪੱਟੀ ਤੇਰੇ ਪਿਓ ਨੇ ਕਰਾਉਣੀ ਅਜੇ ਉਹਨੇ ਮਾਰੀ ਤੂੰ ਪਹਿਲਾਂ ਹੀ ਕਰਾ ਲਾ ਉੱਠ ਯਾਰ ਉੱਠ ਤੇਰੀ ਮਿਹਰਬਾਨੀ ਪਾ ਜੇਬ ਆ ਜਾ ਆ ਜਾ ਬਿਸਮਿਲ੍ਲਾ ਕਰੋ ਫੜੋ ਫੜੋ ਆਪਣੇ ਬੁਰਸ਼ ਮਾ ਚਲੋ ਜੀ ਚਲੋ ਜੀ ਚਲੋ ਆਓ ਜੀ ਅੱਜ ਪਹਿਲੀ ਵਾਰੀ ਕੰਮ ਆ